परसों मैं उन्होंने फोन किया बंद आके धमकी दिता है कहता मैं रब थले रब मैं मेला नहीं लगन देंगा जिथे मर्जी मज लो ए मंडी मेरी है मंडी च मैं 5 करोड़ रुपया खर्चा किया हो कभी कहना मैं डीसी ऑफिस तो आया जी कभी कहना मैं नहर महकमे तो आया बंद दमकमार कभी कहना मैं सीएम हाउस ने भेजे मैं इतने अगर सिक्योरिटी घट है 50,000 किराया मैंने बोलिया मैं 50,000 किराया जमा करा दिता 20,000 मंडी वाले ने सिक्योरिटी बोली 20,000 मैं मंडी वाले ने सिक्योरिटी जमा करा दी मैं कोई 50,000 20,000 होर सिक्योरिटी की लोड़ है मैं जमा करा दिना भाई साडा मेला लगन दो गरीब बंदे नूं रोटी मिली हुई है हुण जिहड़ी चीज होनी सी वो हो गई है जिहड़ा सैटअप जुल्ले जल्ले दा लगना सी वो लग गया। ये क्या समस्या क्या हुई है 25 तारीख को आपने बताया था कि ये शुरू होना था 25 से लेके। हाँ सर मैं घर से आई थी उस टाइम मैं यहाँ थरे से नोबा में बैठी हुई थी सर तो ही बैठे हुए थे मुझे लड़कियाँ ने बोला ऐसे ऐसे बोल रहे हैं फिर मैं गई उन्होंने पास मैं सर क्या बात हुई है बोले बात तो कुछ नहीं है ये मेला नहीं रखेगा मैंने 5 लाख 5 करोड़ रुपये इसमें लगाए भैया इसलिए हम मेला नहीं लगाने दे रहे धमकियां बारे जानकारी मैनू नहीं है कि जो इन्होंने थोड़ा दसिया होगा वो ये अपने आप वास्ते क्लैरिटी देंगे कि धमकियां बड़िया या नहीं बड़िया कोई परमिशन नहीं इन्हों लैटर इशू हो चुकी है। हाँ जी हाँ जी इन्होंने NOC भी नहीं ली थी पहली गल देखो तुसी किराया मंडी है वो 2 करोड़ 40 लाख रुपए का काम चलता पे इस वे ठीक है जी मंडी की स्लैब है इन्होंने जाके तुसी कंडीशन देखी ओदी। हाँ बिल्कुल जी उत्थे ही नहीं तुसी देखो वो कितने छान नहीं करती ना बन बन के। उन्होंने यही कहा कि तुहाडे तुसी बार बार आके परेशान करते हैं मतलब ये कहते भी परचे करा देवे तो असी उपर रब थले रब असी है कहता जे तुम इतने लाने झूले तो तुम मैंने भगवंत मान साहब की गल करा दो ठीक है जी यही गल जे इतने जेडे कलवार है। हाँ जी हाँ जी गुराया शहर विच अजकल एक मामला बेहद गंभीर बनिया होया है ते इस दे नाल सरकार दी किरकिरी हो रही है लोकां विच सरकार प्रति रोस पाया जा रहा है ते इस दे नाल ही आम आदमी पार्टी दे अंदर धड़ेबंदी भी जग जाहिर होनी शुरू हो गई है। मामला गोराया अनाज मंडी विच शुरू होण वाले ट्रेड फेयर मेले दा है जो 25 जुलाई तो शुरू होना सी ते 19 जुलाई तक चलना सी पर अज तक ये मेला शुरू नहीं हो पाया जिसका कारण आम आदमी पार्टी दा एक आगू दस्या जा रहा है जिसने इस मेले नूं रुकवा दिता है। इस बाबत जानकारी दिंदिया मेले दे प्रबंधक राजकुमार अते मधु ने दस्या कि उन्हां वल्लों वख-वख शहरां अते कस्बियां विच मेले लाए जांदे ने ते करीब 150 वर्करां दी रोजी रोटी इस दे नाल चलदी है। उन्हां दस्या कि इस मेले दी परमिशन अते NOC वख-वख विभागां तों लै ली गई सी ते मार्केट कमेटी दफ्तर गोराया नूं 50,000 रुपए फीस भी जमा करवा दित्ती गई सी अते 20,000 मंडी दी रिपेयर लई सिक्योरिटी वक्रे तौर पर जमा करवाई गई सी। प्रबंधकां ने कहा कि इस सब दे बावजूद एक आम आदमी पार्टी दा आगू मंडी विखे आया ते उन्हां नाल बुरा सलूक करदे होए मंडी विच मेला ना लगन दी धमकी दित्ती गई अते कहा कि जेकर सारी तैयारियां बंद ना कीतियां गईयां तां उन्हां खिलाफ़ मामला दर्ज करवाया जाएगा। प्रबंधकों ने आरोप लगाए ने कि उस आगू वालों कहा गया कि जेकर मेले की परमिशन चाहिए है तो CM ऑफिस तो फोन करवाओ। प्रबंधकों ने निराश होंदे कहा कि एक पासे पंजाब सरकार रोजगार नूं बढ़ावा देन दी गल करदी है तो दूजे पासे इन्हां गरीब 150 परिवारों नूं बेरोजगार करन दे आम आदमी पार्टी के आगुआ वालों काम किए जा रहे ने। नाम बताइए पहला नाम क्या है तुहाडा? मैं राजकुमार अरोड़ा फगवाड़े तो बिलोंग करना और मेरे भरा की तबीयत खराब सी इस करके मैं वो मनजीत सरोता जी मिल नहीं पाया परसों मैं उन्होंने फोन किया बंदे नूं आके धमकी दिता जी कहिंदा मैं उपर रब थले रब मैं तुहाडा मैं मेला नहीं लगन देंगा जिथे मर्जी बज लो ए मंडी मेरी है मंडी च मैं 5 करोड़ रुपया खर्चा किया हो कभी कहिंदा मैं DC ऑफिस तो आया जी कभी कहिंदा मैं नहर महकमे तो आया बंदे नूं धमका मारा कभी कहिंदा मैं CM हाउस ने भेजे मैं इतने चलो जी बनते सी इन्हों पता नहीं है सुनते रहे जिदा भी मेरे भरा के लीवर तो उन्होंने खराब से उन्हें कैंसर होया मैं उधर भी जी सी मैं आया जो शुक्रवार को मैं सर जी उन्होंने नंबर लिया मैं कहा जी सानू लगाने दो साडा खर्चा हो गया 8-10 लाख रुपए 100-125 बंदा मेरे नाल काम करता मैं कितों जुले मंगा के तुहाडे शहर च पहली बार मेला लग रहा भाई मैं लगा रहा भाई तुसीं लगा दो कहिंदा
ਤੁਸੀਂ ਲਗਾਉਣਾ ਚਾਹੁੰਦੇ ਹੋ ਮੈਂ ਕਿਹਾ ਕੋਈ ਅਗਰ ਸਕਿਉਰਟੀ ਘੱਟ ਹੈ 50,000 ਕਿਰਾਇਆ ਮੈਨੂੰ ਬੋਲਿਆ ਮੈਂ 50,000 ਕਿਰਾਇਆ ਜਮ੍ਹਾਂ ਕਰਾ ਦਿੱਤਾ 20,000 ਮੰਡੀ ਵਾਲਿਆਂ ਨੇ ਸਕਿਉਰਟੀ ਬੋਲੀ 20,000 ਮੈਂ ਮੰਡੀ ਵਾਲਿਆਂ ਨੂੰ ਸਕਿਉਰਟੀ ਜਮ੍ਹਾਂ ਕਰਾ ਦਿੱਤੀ ਮੈਂ ਕਿਹਾ ਕੋਈ 50,000 20,000-30,000 ਹੋਰ ਸਕਿਉਰਟੀ ਦੀ ਲੋੜ ਹੈ ਮੈਂ ਜਮ੍ਹਾਂ ਕਰਾ ਦਿੰਦਾ ਬਈ ਸਾਡਾ ਮੇਲਾ ਲੱਗਣ ਦਿਓ ਗਰੀਬ ਬੰਦਿਆਂ ਨੂੰ ਰੋਟੀ ਮਿਲੀ ਹੋਈ ਹੈ ਹੁਣ ਜਿਹੜੀ ਚੀਜ਼ ਹੋਣੀ ਸੀ ਉਹ ਹੋ ਗਈ ਹੈ ਜਿਹੜਾ ਸੈਟਅਪ ਜੁੱਲੇ ਜਾਲੇ ਦਾ ਲੱਗਣਾ ਸੀ ਉਹ ਲੱਗ ਗਿਆ ਬਈ ਹੁਣ ਤਾਂ ਮੇਲਾ ਚੱਲਣਾ ਹੀ ਹੈ ਪਬਲਿਕ ਨੂੰ ਆਨੰਦ ਮਾਣ ਬੱਚੇ ਆਉਣਗੇ ਘੁੰਮਣ ਫਿਰਨਗੇ ਇੰਜੋਏਮੈਂਟ ਕਰਨਗੇ ਕਹਿੰਦਾ ਜੀ ਮੈਂ ਉੱਪਰ ਰੱਬੇ ਥੱਲੇ ਰੱਬੇ ਮੇਰੀ ਹਰੀ ਝੰਡੀ ਹੋਏਗੀ ਤੁਹਾਡਾ ਤਾਂ ਮੇਲਾ ਲੱਗੇਗਾ ਨਹੀਂ ਤਾਂ ਤੁਹਾਡੇ 'ਤੇ ਮੈਂ ਪਰਚਾ ਕਰਵਾ ਦਾਂਗਾ ਇੱਦਾਂ ਕਰਾ ਦਾਂਗਾ ਉੱਦਾਂ ਕਰਾ ਦਾਂਗਾ ਪੁਲਿਸ ਵਾਲਿਆਂ ਨੂੰ ਬੁਲਾਉਂਦਾ ਬੱਚੇ ਜਦੋਂ ਕੰਮ ਕਰਨ ਲੱਗਦੇ ਉਹਨਾਂ ਨੂੰ ਦਬਕਾ ਮਾਰਦਾ ਇਹ ਸਾਰੇ ਮੁੰਡੇ ਮੇਰੇ ਕੋਲ ਕੰਮ ਕਰਦੇ ਨੇ ਅਜੇ ਗਰਾਊਂਡ 'ਚ ਬੈਠੇ ਹੈਗੇ ਸੌ ਬੰਦਾ ਮੇਰੇ ਨਾਲ ਜੁੜਿਆ ਹੋਇਆ ਸਾਡੇ ਕੋਲ ਕਿਹੜਾ ਸਰਕਾਰੀ ਨੌਕਰੀਆਂ ਨੇ ਬਈ ਅਸੀਂ ਘਰ ਚੱਲ ਜਾਏਗਾ ਇਸੇ ਜੁੱਲਿਆ ਦਾ ਸਾਡਾ ਕੰਮ ਹੈ ਮੈਂ ਕੋਈ ਆਹ ਪਾਰਟੀ ਤੋਂ ਮੈਂ ਵੀ ਹਾਂ ਫਗਵਾੜੇ ਤੋਂ ਮਾਨ ਸਾਹਿਬ ਦਾ ਅਸੀਂ ਫੋਨ ਕਰਾ ਸਕਦੇ ਹਾਂ ਬਈ ਇੱਦਾਂ ਥੋੜ੍ਹੀ ਪਾਰਟੀ ਆਹ ਪਾਰਟੀ ਦਾ ਤਾਂ ਸਾਨੂੰ ਦਮਕੇ ਮਾਰੇ ਮੈਂ ਦੱਸਿਆ ਉਹਨਾਂ ਨੂੰ ਮੈਂ ਕਿਹਾ ਮੈਂ ਆਹ ਪਾਰਟੀ ਨੂੰ ਵੋਟਾਂ ਦਿੱਤੀਆਂ ਮਾਨ ਸਾਹਿਬ ਪਰਮਿਸ਼ਨਾਂ ਲਈਆਂ ਹੋਈਆਂ ਸਾਰੀਆਂ ਅਸੀਂ ਕਿਹਾ ਜੀ ਐਸਡੀਐਮ ਸਾਹਿਬ ਨੇ ਸਾਨੂੰ ਐਨਓਸੀ ਕੱਢੀ ਅਸੀਂ ਐਨਓਸੀ ਕੱਢ ਦਿੱਤੀ ਆ ਤੁਸੀਂ ਬਾਰ ਬਾਰ ਫੋਟੋਆਂ ਖਿੱਚ ਕੇ ਪਾਈ ਜਾਂਦੇ ਹੋ ਪ੍ਰਸ਼ਾਸਨ ਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ ਸਾਨੂੰ ਪਰੇਸ਼ਾਨ ਕਰ ਰਹੇ ਹੋ ਅਸੀਂ ਜੋ ਵੀ ਕੰਮ ਕਰਾਂਗੇ ਲੀਗਲ ਕਰਾਂਗੇ ਜਿੱਦਾਂ ਐਨਓਸੀਆਂ ਮਿਲਣਗੀਆਂ ਡਿਪਾਰਟਮੈਂਟ ਸਾਨੂੰ ਦੇਗਾ ਉਸ ਤਰੀਕੇ ਨਾਲ ਕਰਕੇ ਅਸੀਂ ਪੂਰੇ ਤਰੀਕੇ ਨਾਲ ਚਲਾਉਂਦੇ ਹਾਂ ਔਰ ਅਸੀਂ ਇਹਦਾ ਇੰਸ਼ੋਰੈਂਸ ਹੀ 50,00,000 ਦਾ ਕਰਵਾਇਆ ਇੱਦਾਂ ਨਹੀਂ ਅਸੀਂ ਕੰਮ ਕਰਦੇ ਸਾਰੀ ਟੈਂਡਰ ਸਰਕਾਰੀ ਸਰਸ ਮੇਲੇ ਸਾਡੇ ਥਰੂ ਆਉਂਦੇ ਨੇ ਆਹ ਹੁਣ ਸੰਗਰੂਰ ਦਾ ਸਰਸ ਮੇਲਾ ਹੋਇਆ ਅਸੀਂ ਕੀਤਾ ਅੰਮ੍ਰਿਤਸਰ ਦਾ ਦੋ ਵੀ ਪੰਜਾਬ ਦੇ ਅੰਦਰ ਸੰਗਰੂਰ ਆਏ ਸਰਸ ਮੇਲੇ ਅਸੀਂ ਕੀਤੇ ਅੰਮ੍ਰਿਤਸਰ ਦਾ ਵੀ ਸਾਡੇ ਨਾਮ ਟੈਂਡਰ ਹੈ ਅਸੀਂ ਇੱਦਾਂ ਨਹੀਂ ਕੰਮ ਕਰਦੇ ਸਰਕਾਰੀ ਮੇਲੇ ਸਾਨੂੰ ਸਾਰੇ ਕਾਰਨੇਵਲ ਸਾਨੂੰ ਹੀ ਮਿਲਦੇ ਨੇ ਵਧੀਆ ਤਰੀਕੇ ਝੁੱਲੇ ਨਵੇਂ ਝੁੱਲੇ ਦੋ ਤਾਂ ਝੁੱਲੇ ਇੱਥੇ ਅਸੀਂ ਨਵੇਂ ਮੰਗਾਏ ਨੇ ਕਾਨਪੁਰ ਤੋਂ ਤੁਸੀਂ ਕਿੰਨੇ ਡਿਪਾਰਟਮੈਂਟ ਤੋਂ ਪਰਮਿਸ਼ਨ ਲੈ ਚੁੱਕੇ ਹੈ ਸਾਡੇ ਕੋਲ 6 ਡਿਪਾਰਟਮੈਂਟ ਦੀ ਪਰਮਿਸ਼ਨ ਆ ਚੁੱਕੀ ਹੈ ਸਾਡੇ ਕੋਲ ਰਹਿ ਗਈ ਹੈ ਰੋਡਵੇਜ਼ ਦੀ ਔਰ ਇੱਕ ਰਹਿ ਗਈ ਹੈ ਜੰਗਾਂ ਦੀ ਬਸ 6 ਸਾਨੂੰ 6-7 ਡਿਪਾਰਟਮੈਂਟ ਦੀ ਮਿਲੀ ਸੀ ਅਸੀਂ ਸਾਰੀਆਂ ਕਰਾ ਚੁੱਕੇ ਪਹਿਲਾਂ ਪਤਾ ਲੱਗਾ ਸੀਗਾ ਕਿ ਮੰਡੀ ਬੋਰਡ ਨੇ ਵੀ ਤੁਹਾਨੂੰ ਪਰਮਿਸ਼ਨ ਦੇ ਦਿੱਤੇ ਸੀਗੇ ਪਹਿਲੇ ਪਰਮਿਸ਼ਨ ਦੇ ਦਿੱਤੀ ਯੈਸ ਕਰ ਦਿੱਤੀ ਸਾਡੇ ਕੋਲ ਪੈਸੇ ਜਮ੍ਹਾਂ ਕਰਾ ਦਿੱਤੇ ਸੀ ਤਾਂ ਹੀ ਤਾਂ ਮਾਲ ਲੈ ਕੇ ਤਾਂ ਹੀ ਤਾਂ ਫਿਰ ਜਦੋਂ ਇਹਨਾਂ ਨੇ ਦਬਕਾ ਮਾਰਿਆ ਉਹ ਆਪਣੀ ਨੌਕਰੀ ਤੋਂ ਡਰਨ ਦੇ ਮਾਰੇ ਸਾਨੂੰ ਐਨਓਸੀ ਸਾਡੀ ਕੈਂਸਲ ਕਰ ਦਿੱਤੀ ਸਮੱਸਿਆ ਕੀ ਆ ਉਸ ਸਮੱਸਿਆ ਉਹ ਕਹਿੰਦਾ ਸੀ ਵੀ ਤੁਸੀਂ ਖੱਡੇ ਕੀਤੇ ਨਾ ਅਸੀਂ ਕਿਹਾ ਖੱਡੇ ਜੋ ਕੀਤੇ ਨਾ ਅਸੀਂ ਬਰਵਾ ਕੇ ਜਾਓਗੇ ਅਗਰ ਸਕਿਉਰਟੀ ਘੱਟ ਹੈ 20,000 ਤਾਂ ਅਸੀਂ 50,000 ਸਕਿਉਰਟੀ ਹੋਰ ਜਮ੍ਹਾਂ ਕਰਾ ਦਿੰਦੇ ਹਾਂ ਕਿਉਂ ਐਫੀਡੈਵਿਟ ਲੈਣਾ ਐਫੀਡੈਵਿਟ ਲੈ ਲਓ ਮੈਂ ਫਗਵਾੜੇ ਦਾ ਕੋਈ ਮੈਂ ਦਿੱਲੀ ਦਾ ਨਹੀਂ ਕੋਈ ਪਾਣੀਪਤ ਦਾ ਨਹੀਂ ਕੋਈ ਬੰਬੇ ਦਾ ਨਹੀਂ ਫਗਵਾੜੇ ਮੇਰਾ ਘਰ ਹੈ ਕੀ ਕਹਿੰਦੇ ਚਾਲੂ ਕਰਾਉਣ ਲਈ ਸੀਐਮ ਤੋਂ ਫੋਨ ਕਰਾਓ ਕਹਿੰਦਾ ਚਾਲੂ ਕਰਾਉਣ ਕਾਰਨ ਸੀਐਮ ਤੋਂ ਫੋਨ ਕਰਾਓ ਜਾਂ ਰੱਬ ਮੈਂ ਮੇਰੀ ਜਦੋਂ ਹਰੀ ਝੰਡੀ ਹੋਗੀ ਚਾਲੂ ਕਰਕੇ ਨਹੀਂ ਤੁਹਾਡੇ 'ਤੇ ਪਰਚਾ ਕਰਾਵਾਂਗਾ ਤੁਹਾਨੂੰ ਅੰਦਰ ਕਰਾਵਾਂਗਾ ਤੁਹਾਡੇ ਝੂਲੇ ਵੀ ਨਹੀਂ ਜਾਣਦੇ ਆ ਮੇਰਾ ਬਸ ਚੱਲੇ ਤਾਂ ਇੱਦਾਂ ਬੋਲ ਰਿਹਾ ਬੋਲੋ ਇਤਨੇ ਬੰਦਿਆਂ ਨੂੰ ਰੁਜ਼ਗਾਰ ਦੇ ਰੱਖਿਆ ਕੋਈ ਮਾੜੀ ਗੱਲ ਹੈ ਸਾਡੀ ਪਾਰਟੀ ਦਾ ਓਕੇ ਆਹ ਪਾਰਟੀ ਦੇ ਚੈਸੀ ਵੀ ਆਏ ਮਾਨ ਸਾਹਿਬ ਨੂੰ ਪੁੱਛੋ ਅਸੀਂ ਕਿਤੇ ਧੱਕੇ ਖਾਏ ਪਿੰਡ ਪਿੰਡ ਗਏ ਹੁਣ ਸਾਡੇ ਬੰਦਾ ਸਾਨੂੰ ਹੀ ਤੰਗ ਕਰੇਗਾ ਤਾਂ ਬੰਦਾ ਕੀ ਪਾਰਟੀ ਦਾ ਵਿਸ਼ਵਾਸ ਕਰੇਗਾ ਕੱਲ ਨੂੰ ਕਿੱਦਾਂ ਬੰਦਾ ਲੱਗ ਜਾਏਗਾ ਪਾਰਟੀ ਨਾਲ ਤੁਸੀਂ ਅਸੀਂ ਬੀਜੇਪੀ ਛੱਡ ਕੇ ਬੀਜੇਪੀ ਦਾ ਪਾਣੀ ਪਾਤਾ ਮੈਂ ਪ੍ਰਧਾਨ ਸੀ 15 ਸਾਲ ਮੈਨੂੰ ਫਗਵਾੜੇ ਹੋ ਗਏ ਸੀ ਪਹਿਲੀ ਵਾਰੀ ਬੰਦੇ ਮਾਨ ਸਾਹਿਬ ਵਧੀਆ ਲੱਗੇ ਅਸੀਂ ਉਹਨਾਂ ਨਾਲ ਜੁੜੇ ਆਹ ਪਾਰਟੀ 'ਚ ਆਏ ਹੁਣ ਸਾਨੂੰ ਆਹ ਪਾਰਟੀ ਤੰਗ ਕਰੇਗੀ ਅਸੀਂ ਕਿੱਦਾਂ ਕੰਮ ਕਰਾਂਗੇ ਆਹ ਪਾਰਟੀ ਦੇ ਨਾਲ ਜਿਹੜਾ ਉਹ ਬੰਦਾ ਉਹ ਆਮ ਆਦਮੀ ਪਾਰਟੀ ਦਾ ਆਮ ਆਮ ਪਾਰਟੀ ਦਾ ਧਮਕੇ ਦਿੰਦਾ ਮੁੱਖ ਮੰਤਰੀ ਤੋਂ ਗੱਲ ਨਹੀਂ ਕਰਦਾ ਡੀਸੀ ਸਾਹਿਬ ਤੋਂ ਬਿਨਾਂ ਗੱਲ ਨਹੀਂ ਕਰਦਾ ਕਹਿੰਦਾ ਮੁੱਖ ਮੰਤਰੀ ਕੋਲ ਕਹਾਓ ਮੈਨੂੰ ਤਾਂ ਮੇਲਾ ਲਾਉਂਗਾ ਛੋਟੇ ਜਿਹੇ ਕੰਮ ਕਰਨ ਮੁੱਖ ਮੰਤਰੀ ਵਿਹਲਾ ਬੈਠਾ ਵੀ ਹੈ ਮੇਲਾ ਖੁਲਵਾ ਦੇਗਾ ਉਹਨਾਂ ਨੂੰ ਕੀ ਸਮੱਸਿਆ ਉਹ ਗੁਰਾਇਆ ਸ਼ਹਿਰ ਦੇ ਸਮੱਸਿਆ ਦਬਕਾ ਮਾਰਦਾ ਕਦੇ ਤੇ ਮਿੱਟੀ ਲੇਡੀਜ਼ ਭਰ ਰਹੀ ਅਸੀਂ 100-150 ਉਹਨਾਂ ਨੇ ਦਬਕਾ ਮਾਰਿਆ ਇਤਨੀ ਡਾਲੋ ਇਤਨੀ ਡਾਲੋ ਇਤਨੀ ਡਾਲੋ ਇਤਨੀ ਡਾਲੋ ਹਰੇਕ ਬੰਦੇ ਨੂੰ ਦਬਕੇ ਮਾਰਦਾ ਵਾ ਕੌਣ ਹੈਗਾ ਕੌਣ ਹੈ ਬੰਦਾ ਪਤਾ ਨਹੀਂ ਮਨਜੀਤ ਸਿੰਘ ਸਰੋਹ ਆ ਆ ਵੱਡੇ ਪਿੰਡ ਦਾ ਗੁਰਪ੍ਰੀਤ ਸੋਤਾ ਗੁਰਪ੍ਰੀਤ ਸੋਤਾ ਹੈ ਵੱਡੇ ਪਿੰਡ ਦਾ ਛੋਟੀ ਜਿਹੀ ਰੱਖ ਕੇ ਰੱਖਦਾ ਤਾਂ ਮੈਂ ਤਾਂ ਵੇਖਿਆ ਵੀ ਕੋਈ ਨਹੀਂ ਅਸੀਂ ਤਾਂ ਆਪ ਪਰੇਸ਼ਾਨ ਹੈ ਕਿਨੇ ਟੁੱਟ ਬਣਦਾ ਇਦਾਂ ਸਾਨੂੰ ਤਾਂ ਪਤਾ ਹੀ ਕੋਈ ਨਹੀਂ ਮੇਰੇ ਬਰਾਦ ਦੀ ਕਿੰਨੀਆਂ ਖਰਾਬ ਹੋਈ ਹੈ ਪਿੰਨ ਪਤਾ ਕਰਾ ਲਓ ਤੁਸੀਂ ਪਾਣੀਪਤ ਕੱਲ ਮੈਂ ਚੰਡੀਗੜ੍ਹ ਲੈ ਕੇ ਆਇਆ ਮੁੱਲਾ ਪਰ ਉਹਨਾਂ ਕੈਂਸਰ ਦੱਸਿਆ ਅਸੀਂ ਤਾਂ ਪਰੇਸ਼ਾਨ ਬੈਠੇ ਸਗਾ ਮਾਮਾ ਮਰ ਗਿਆ ਉੱਧਰ ਨਹੀਂ ਗਏ ਅਸੀਂ ਕਿੰਨਾ ਖਰਚਾ ਇੱਥੇ ਆ ਗਿਆ ਹੋਊਗਾ 8-9 ਲੱਖ ਰੁਪਏ ਲੱਗ ਚੁੱਕਿਆ ਅਗਰ ਅਸੀਂ ਚੱਕਾਂਗੇ 5-6 ਲੱਖ ਹੋਰ ਲੱਗੇਗਾ ਬੰਦਿਆਂ ਦੀ ਤਨਖਾਹ 100 ਬੰਦਿਆਂ ਦੀ ਚੜ ਗਈ ਅਲੱਗ 500 ਰੁਪਏ ਦਿਹਾੜੀ ਤੋਂ ਘੱਟ ਬੰਦਾ ਨਹੀਂ ਹੈ ਇੱਕ ਤਰੀਕ ਹੋ ਗਈ ਹੈ 1 ਤਰੀਕ ਤਾਂ ਹੋ ਗਈ ਹੈ 25 ਤਰੀਕ ਨੂੰ ਤੁਸੀਂ ਸ਼ੁਰੂ ਕਰਨਾ ਸੀਗਾ ਪਰ ਸ਼ਹਿਰ ਵਾਲੇ ਆ ਰਹੇ ਨੇ ਵਿਚਾਰੇ ਖੁਸ਼ ਹੁੰਦੇ ਨੇ ਮੇਲਾ ਕਦੋਂ ਚਾਲੂ ਕਰੋਗੇ ਲੇਡੀਜ਼ ਕੋਈ 500-400 ਮੋੜ ਕੇ ਜਾ ਰਹੇ ਨੇ ਬੱਚੇ ਗਰਮੀ ਦੇ ਅੰਦਰ ਪਰੇਸ਼ਾਨ ਕਰ ਰਿਹਾ ਅਸੀਂ ਲਾਈਟਾਂ ਉੱਥੇ ਤੱਕ ਲਾ ਰੱਖੇ ਪੂਰੀ ਲਾਈਟਾਂ ਦਿਆਂਗੇ ਸਕਿਉਰਟੀ ਗਾਰਡ ਦਿਆਂਗੇ ਪੱਖੇ ਲਾਉਂਗੇ ਅੰਦਰ ਪੂਰੀ ਸੇਫਟੀ ਨਾਲ ਕੰਮ ਕਰਾਂਗੇ ਹੁਣ ਕੀ ਮੰਗ ਕੀ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਮੰਗ ਹੈ ਸਾਡੇ ਬੱਚਿਆਂ ਦਾ ਰੁਜ਼ਗਾਰ ਹੈਗਾ ਕਿੰਨੇ ਬੰਦੇ ਨੂੰ ਅਸੀਂ ਰੋਟੀ ਦੇ ਰਹੇ ਸਾਡਾ ਮੇਲਾ ਖੁਲਵਾਇਆ ਜਾਏ ਨਹੀਂ
8 9 ਲੱਖ ਹੁਣ ਲਾਇਆ 6 ਲੱਖ ਅਸੀਂ ਕਿੱਥੋਂ ਲਿਆਵਾਂਗੇ ਮੇਰੇ ਕੋਲ ਤਾਂ ਇਹਨਾਂ ਦੇ ਰਾਸ਼ਨ ਕਾਰਡ ਪੈਸੇ ਕੋਈ ਨਹੀਂ ਕੱਲ ਨੂੰ ਇਹਨਾਂ ਨੂੰ 20 25 ਦੇਣੋਗੇ ਮੇਲੇ ਨੂੰ ਫਿਟਿੰਗ ਕਰ ਦੇਣੋ ਤਨਖਾਹ ਕਿੱਥੋਂ ਦੇਵਾਂਗਾ ਮੈਂ ਸਫਾਈ ਬੋਰਡ ਹੈ ਕੌਣ ਸੀ ਸਫਾਈ ਹੈ ਇੱਥੇ ਸਾਰਾ ਤੋਂ ਧਨ ਪਿਆਰਾ ਪਿੱਛੇ ਚਲੋ ਜੋ ਵੀ ਹੈ ਸਾਨੂੰ ਤਾਂ ਸਾਡਾ ਮੇਲਾ ਪ੍ਰਸ਼ਾਸਨ ਨੂੰ ਸਾਡੀ ਇਹ ਰਿਕੁਐਸਟ ਹੈ ਸਾਡਾ ਮੇਲਾ ਖੁਲਾਇਆ ਸੀ ਬੱਚਿਆਂ ਨੂੰ ਰੋਜ਼ਗਾਰ ਦਈਏ ਪਰ ਆਪ ਹੀ ਬੱਚੀ ਨਹੀਂ ਤਾਂ ਅਸੀਂ ਤਾਂ ਕਰਜ਼ਾਈ ਹੋ ਜਾਣਾ ਅਸੀਂ ਕਿੱਥੋਂ ਅੱਗਾ ਕਿੱਥੋਂ ਚੁੱਕਾਂਗੇ ਅੱਗਾ ਕੋਈ ਪਰਮਿਸ਼ਨ ਨਹੀਂ ਸਾਡੇ ਕੋਲ ਪਰਮਿਸ਼ਨ ਤੋਂ ਪਰਮਿਸ਼ਨ ਅਸੀਂ ਝੁੱਲੇ ਲਾਉਂਦੇ ਹਾਂ ਹੁਣ ਕਿਤੇ ਪਰਮਿਸ਼ਨ ਕਰਾਵਾਂਗੇ ਮਾਲ ਚੱਕਾਂਗੇ ਸਾਡਾ ਲੋਡਿੰਗ ਕਰਨ ਪੈਸੇ ਬਹੁਤ ਲੱਗ ਜਾਂਦੇ ਠੀਕ ਹੈ ਜੀ ਹੁਣ 8 9 ਲੱਖ ਲੱਗ ਚੁੱਕਾ ਸਾਨੂੰ ਪ੍ਰਸ਼ਾਸਨ ਨੂੰ ਹੈ ਵੀ ਸਾਡਾ ਮੇਲਾ ਚਾਲੂ ਕਰਵਾਇਆ ਜਾਵੇ ਮੈਡਮ ਕੀ ਨਾਮ ਹੈ ਆਪਕਾ ਮੇਰਾ ਨਾਮ ਮਧੂ ਸੋਨੀ ਕਹਾਂ ਕੇ ਰਹਿਣ ਵਾਲੇ ਹੋ ਲੁਧਿਆਣੇ ਅੱਛਾ ਇਹ ਜੋ ਕਾਰਨੀਵਲ ਲੱਗ ਰਿਹਾ ਥਾ ਇਹ ਕਿਆ ਸਮੱਸਿਆ ਕਿਆ ਹੋਈ ਹੈ 25 ਤਾਰੀਖ ਕੋ ਆਪਨੇ ਬਤਾਇਆ ਥਾ ਕਿ ਇਹ ਸ਼ੁਰੂ ਹੋਣਾ ਥਾ 25 ਸੇ ਲੈ ਕੇ ਹਾਂ ਸਰ ਮੈਂ ਘਰ ਸੇ ਆਈ ਸੀ ਉਸ ਟਾਈਮ ਮੈਂ ਯਹਾਂ ਖੜੇ ਸੀ ਨੋਬਾ ਮੈਂ ਬੈਠੇ ਹੋਏ ਸੀ ਸਰ ਤੋਂ ਹੀ ਬੈਠੇ ਹੋਏ ਸੀ ਮੁਝੇ ਲੜਕਿਆਂ ਨੇ ਬੋਲਿਆ ਐਸਾ ਐਸਾ ਬੋਲ ਰਹੇ ਆ ਫਿਰ ਮੈਂ ਗਈ ਉਹਨਾਂ ਦੇ ਪਾਸ ਮੈਂ ਸਰ ਕਿਆ ਬਾਤ ਹੋਈ ਹੈ ਬੋਲੇ ਬਾਤ ਤਾਂ ਕੁਛ ਨਹੀਂ ਹੈ ਇਹ ਮੇਲਾ ਨਹੀਂ ਰੱਖੇਗਾ ਮੈਨੇ 5 ਲੱਖ 500 ਰੁਪਏ ਇਸਮੇ ਲਗਾਏ ਭਈਆ ਇਸ ਲਈ ਹਮ ਮੇਲਾ ਨਹੀਂ ਲਗਾਨੇ ਦੇਣਗੇ ਕਿਸਮੇ 5 ਕਰੋੜ ਲਗਾਇਆ ਇਸਮੇ ਮੰਡੀ ਮੇ ਲਾਣਾ ਮੰਡੀ ਮੇ ਹਾਂਜੀ ਬਸ ਇਹ ਗੱਲ ਦਿੱਤੀ ਹੈ ਬਸ ਤੁਸੀਂ ਉਹਦੇ ਕੋ ਜਵਾਬ ਦਿੱਤਾ ਫਿਰ ਨਹੀਂ ਮੈਨੇ ਬੋਲਿਆ ਸੀ ਮੈਂ ਸਰ ਮੇਲਾ ਤੋਂ ਲਗਾਨੇ ਦੋ ਇੰਨਾ ਮਾਲ ਲਗਾਏ ਇੰਨਾ ਬੰਦੇ ਆ ਬੋਲੇ ਨਹੀਂ ਰੱਖੇਗਾ ਹਾਂਜੀ ਗੁਰਿੰਦਰ ਜੀ ਇੱਕ ਕਾਰਨੀਵਲ ਨੂੰ ਲੈ ਕੇ ਕਾਫੀ ਇਸ਼ੂ ਬਣਿਆ ਹੋਇਆ ਕਿਸੇ ਤੁਹਾਡੇ ਪਾਰਟੀ ਵਰਕਰ ਨੇ ਕੰਪਲੇਂਟ ਕੀਤੀ ਹੈ 25 ਤਰੀਕ ਨੂੰ ਇਹ ਜਿਹੜਾ ਕਾਰਨੀਵਲ ਸ਼ੁਰੂ ਹੋਣਾ ਸੀਗਾ ਡਿਪਾਰਟਮੈਂਟ ਵੱਲੋਂ ਕਈ ਡਿਪਾਰਟਮੈਂਟ ਵੱਲੋਂ ਪਰਮਿਸ਼ਨ ਵੀ ਮਿਲ ਗਈ ਹੈ ਕੀ ਸਮੱਸਿਆ ਕੀ ਆ ਰਹੀ ਹੈ ਜੀ ਕੌਣ ਉਹ ਪਰਸਨ ਹੈ ਕੀ ਉਹਨਾਂ ਦਾ ਅਹੁਦਾ ਹੈ ਪਾਰਟੀ ਵਿੱਚ ਐਕਚੁਅਲੀ ਜਿਹੜਾ ਕਾਰਨੀਵਲ ਦਾ ਜਿਹੜਾ ਇਹ ਤਾਮ ਜਾਮ ਸਾਰਾ ਇਹ ਲੱਗਿਆ ਹੋਇਆ ਕਾਫੀ ਦਿਨਾਂ ਤੋਂ ਲੱਗਿਆ ਹੋਇਆ ਜਦੋਂ ਅੱਜ ਮੈਨੂੰ ਸਾਰੇ ਪੱਤਰਕਾਰ ਭਾਈਚਾਰੇ ਨੇ ਵੀ ਕਾਲ ਕੀਤੀ ਔਰ ਇਹਨਾਂ ਭਰਾਵਾਂ ਨੇ ਵੀ ਸਾਨੂੰ ਕਾਲ ਕੀਤੀ ਜਿਹੜੇ ਮੈਨੇਜਮੈਂਟ ਕਮੇਟੀ ਆ ਕਿ ਭਾਈ ਸਾਹਿਬ ਸਾਡਾ ਸਲਿਊਸ਼ਨ ਹੱਲ ਕਰੋ ਇੱਥੇ ਸਾਡਾ 100 ਤੋਂ ਵੱਧ ਬੰਦਾ ਕੰਮ ਕਰ ਰਿਹਾ ਜਿਹਨੂੰ ਰੋਜ਼ਗਾਰ ਮਿਲਿਆ ਪਾ ਇਸ ਦੀ ਜਿਹੜੀ ਅਸੀਂ ਫੀਸ ਵੀ ਜਮ੍ਹਾਂ ਕਰਵਾ ਚੁੱਕੇ ਹਾਂ ਤਕਰੀਬਨ 50,000 ਰੁਪਈਆ ਜਿਹਨੇ ਜਿਹੜੇ ਇਹਨਾਂ ਕੋਲ ਪ੍ਰੂਫ ਵੀ ਹੈਗੇ ਆ ਇਹਨਾਂ ਨੂੰ ਦਿਖਾਲੇ ਆ ਜਿਹੜੇ ਕਿ ਅਸੀਂ ਦੇਖੇ ਵੀ ਹੈਗੇ ਆ ਨਾਲ ਦੀ ਨਾਲ ਇਹਨਾਂ ਨੇ ਕੁਝ ਪਰਮਿਸ਼ਨਾਂ ਵੀ ਸਾਨੂੰ ਦਿਖਾਲੀਆਂ ਹੈਗੀਆਂ ਜਿਹੜੀਆਂ ਇਹਨਾਂ ਡਿਪਾਰਟਮੈਂਟ ਤੋਂ ਲਈਆਂ ਹੋਈਆਂ ਬਾਕੀ ਰਹੀ ਗੱਲ ਜਿਹੜਾ ਇਹ ਸੰਮੇਲਨ ਹੋ ਰਿਹਾ ਹੈਗਾ ਆ ਇਹ ਇੱਕ ਵਧੀਆ ਸੰਮੇਲਨ ਹੋ ਰਿਹਾ ਹੈਗਾ ਸਾਡੇ ਸ਼ਹਿਰ ਨੂੰ ਇਸ ਦੇ ਰਾਹੀਂ ਵਧੀਆ ਵਪਾਰ ਵੀ ਮਿਲੇਗਾ ਸਾਡੇ ਬੱਚਿਆਂ ਨੂੰ ਵੀ ਇੱਕ ਵਧੀਆ ਸਾਧਨ ਮਿਲੇਗਾ ਮਨੋਰੰਜਨ ਦਾ ਮੈਂ ਪਿਛਲੇ ਐਤਵਾਰ ਵੀ ਦੇਖ ਰਿਹਾ ਸੀਗਾ ਕਿ ਜਿਹੜੇ ਇੱਥੇ ਲੇਡੀਜ਼ ਆ ਪੈਦਲ ਚੱਲ ਕੇ ਦੁਪਹਿਰ ਦੇ ਟਾਈਮ ਦੇ ਵਿੱਚ ਐਤਵਾਰ ਦਾ ਦਿਨ ਸੀਗਾ ਉਸ ਦਿਨ ਐਤਵਾਰ ਦੇ ਟਾਈਮ ਬੱਚੇ ਵੀ ਛੋਟੇ ਛੋਟੇ ਆ ਰਹੇ ਸੀਗੇ ਜਿਨ੍ਹਾਂ ਨੂੰ ਬਹੁਤ ਉਤਸ਼ਾਹ ਸੀਗਾ ਉਹ ਨਿਰਾਸ਼ ਹੋ ਕੇ ਵਾਪਸ ਮੁੜ ਰਹੇ ਸੀਗੇ ਅੱਜ ਜਦੋਂ ਇਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਕੀਤੀ ਜਿਹਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਤੁਹਾਡੀ ਹੀ ਕੋਈ ਸ਼ਾਇਦ ਪਾਰਟੀ ਦਾ ਮੈਂਬਰ ਹੈਗਾ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਕੌਣ ਬੰਦਾ ਹੈਗਾ ਕੌਣ ਨਹੀਂ ਹੈਗਾ ਬਟ ਜਿਹੜੇ ਸਾਡੇ ਮੰਡੀ ਬੋਰਡ ਦੇ ਬਰਸੜ ਸਾਹਿਬ ਜਿਹੜੇ ਕਿ ਸਾਡੇ ਚੇਅਰਮੈਨ ਸਾਹਿਬ ਨੇ ਪੰਜਾਬ ਦੇ ਉਹਨਾਂ ਨੇ ਹਦਾਇਤਾਂ ਦਿੱਤੀਆਂ ਹੋਈਆਂ ਆ ਜੇ ਕਿਸੇ ਨੂੰ ਵਪਾਰ ਮਿਲਦਾ ਹੈਗਾ ਮੰਡੀ ਬੋਰਡ ਦੇ ਮਾਧਿਅਮ ਦੇ ਰਾਹੀਂ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਇਨਕਮ ਮੰਡੀ ਬੋਰਡ ਨੂੰ ਹੋ ਰਹੀ ਆ ਉਸਦੀ ਇਨਕਮ ਸਾਡੀ ਸਰਕਾਰ ਨੂੰ ਆਏਗੀ ਜਿਸ ਨਾਲ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਰੇਹੜੀਆਂ ਵਾਲੇ ਆ ਜਾਂ ਕੋਈ ਹੋਰ ਹੈਗੇ ਚਪਾਟੀ ਲਗਾ ਸਕਦਾ ਇੱਥੋਂ ਵਪਾਰ ਮਿਲੇਗਾ ਗਰੀਬ ਬੰਦੇ ਨੂੰ ਰੋਜ਼ਗਾਰ ਮਿਲੇਗਾ ਸਾਡੇ ਮੁੱਖ ਮੰਤਰੀ ਸਾਹਿਬ ਵੀ ਚਾਹੁੰਦੇ ਆ ਰੋਜ਼ਗਾਰ ਦੇ ਵਿੱਚ ਵਾਧਾ ਹੋਵੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਇਹ ਬੇਰੋਜ਼ਗਾਰ ਨਾ ਰਹੇ ਅਸੀਂ ਤਾਂ ਇਹ ਕਹਾਂਗੇ ਜਿਹੜਾ ਇਹ ਮੇਲਾ ਲੱਗ ਰਿਹਾ ਇਹ ਲੱਗਣਾ ਚਾਹੀਦਾ ਆ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰੂੰਗਾ ਜਿੱਦਾਂ ਕੋਈ ਸੁਣਨ ਦੇ ਵਿੱਚ ਆਇਆ ਕੋਈ ਸਾਡੀ ਮੰਡੀ ਬੋਰਡ ਦਾ ਨੁਕਸਾਨ ਹੋਇਆ ਆ ਇਹ ਭਰਾ ਸਾਡੇ ਕਹਿ ਰਹੇ ਆ ਕਿ ਅਸੀਂ ਇਸ ਨੁਕਸਾਨ ਨੂੰ ਵੀ ਭਰਨ ਨੂੰ ਤਿਆਰ ਹੈਗੇ ਹਾਂ ਜੋ ਵੀ ਹੋਇਆ ਹੈਗਾ ਆ ਮੈਂ ਇਹੀ ਬੇਨਤੀ ਕਰੂੰਗਾ ਇਹ ਜਿਹੜੇ ਸੰਮੇਲਨ ਆ ਇੱਥੇ ਲਗਾਤਾਰ ਸਾਡੇ ਮੰਡੀ ਬੋਰਡ ਦੇ ਵਿੱਚ ਕੋਈ ਨਾ ਕੋਈ ਸੰਮੇਲਨ ਹੁੰਦਾ ਰਹਿੰਦਾ ਹੈ ਜਿਵੇਂ ਕਿ ਜਾਗਰਣ ਹੁੰਦੇ ਆ ਸਾਡੇ ਕ੍ਰਿਕਟ ਦੇ ਮੈਚ ਹੁੰਦੇ ਆ ਉਹਨਾਂ ਨੂੰ ਅਸੀਂ ਪਰਮਿਸ਼ਨਾਂ ਦਿੰਦੇ ਹਾਂ ਅੱਜ ਕੀ ਹੋਇਆ ਕਿ ਜੇ ਇਹ ਮੇਲਾ ਲੱਗ ਰਿਹਾ ਆ ਇਸ ਮੇਲੇ ਨੂੰ ਲੱਗਣਾ ਚਾਹੀਦਾ ਜੇ ਨੁਕਸਾਨ ਦੀ ਭਰਪਾਈ ਜਿਹੜੀ ਹੈ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਇਸ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਧੰਨਵਾਦ ਜੀ ਨਹੀਂ ਇਹ ਦੱਸ ਦਿਓ ਜਿਹੜੇ ਇਹ ਗੁਰਪ੍ਰੀਤ ਸਹੂਲਤਾਂ ਹੋਣੀ ਹੈ ਕੋਈ ਉਹਨਾਂ ਨਾਲ ਰਾਬਤਾ ਵੀ ਕਾਇਮ ਹੋਇਆ ਇਹਨਾਂ ਨੇ ਵੀ ਜਿਵੇਂ ਦੱਸਿਆ ਕਿ ਗੁਰਪ੍ਰੀਤ ਸਹੂਲਤਾਂ ਹੋਣੀ ਹੈ ਉਹ ਆ ਕੇ ਇੱਥੇ ਕਹਿੰਦੇ ਜੀ ਸੀ ਐਮ ਸਾਹਿਬ ਤੋਂ ਮੈਨੂੰ ਮੇਰੀ ਗੱਲ ਕਰਾ ਦਿਓ ਉਹਨਾਂ ਤੋਂ ਪਰਮਿਸ਼ਨ ਲੈ ਦਿਓ ਜੇ ਉਹ ਇੰਨੇ ਜੋਗੇ ਹੋਣ ਤਾਂ ਫਿਰ ਹਮੇਲੇ ਕਰ ਲੈਣ ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ ਜਿਹੜੀ ਸਾਡੀ ਹਾਈ ਕਮਾਂਡ ਹੈਗੀ ਆ ਉਹਨਾਂ ਨਾਲ ਇਸ ਚੀਜ਼ ਨੂੰ ਅਸੀਂ ਧਿਆਨ ਦੇ ਵਿੱਚ ਲਿਆਵਾਂਗੇ ਧਿਆਨ ਦੇ ਵਿੱਚ ਲਿਆ ਕੇ ਜੋ ਇਹਨਾਂ ਦੀ ਮਦਦ ਕਰ ਸਕਦੇ ਹੋਏ ਜਾਂ ਕੋਈ ਵੀ ਨੁਕਸਾਨ ਦੀ ਭਰਪਾਈ ਕਰਨ ਲਈ ਜੀ ਹਾਈ ਕਮਾਂਡ ਨੂੰ ਕਹਿੰਦੇ ਹਾਂ ਕਿ ਇਹਨਾਂ ਦਾ ਮਸਲਾ ਸੁਣ ਕੇ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਉਹਨਾਂ ਕੋਲ ਅਹੁਦਾ ਕੀ ਹੈ ਜੀ ਪਾਰਟੀ ਦੇ ਵਿੱਚ ਮੈਨੂੰ ਉਹਨਾਂ ਦੇ ਅਹੁਦੇ ਬਾਰੇ ਕੋਈ ਜਾਣਕਾਰੀ ਨਹੀਂ ਆ ਮੈਨੂੰ ਇੰਨਾ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਗੁਰਪ੍ਰੀਤ ਜੀ ਸਾਡੇ ਪਾਰਟੀ ਦੇ ਮੈਂਬਰ ਆ
जे मैं गलत ना होवां तो साढ़े शायद बड़ा पिंड तो भाई साहब है जेडे इस गल दे विच आए धमकियां जे कोई महकमे का कोई अधिकारी आके इन्होंने गल कर रहा है उन्हां दा अधिकार है जे कोई अधिकार खेत्र तो बाहर होके काम कर रहा मैं उहदे बारे जानकारी नहीं दे सकदा धन्यवाद इल्जाम लगाए उन्होंने यही कहा कि तुहाडे तुसीं बार बार आ के परेशान करते हैं तो साढ़े तो है ना मतलब ये कहें भी परचे करा देवे तो असी उपर रब आ तो थले रब असी हाँ कहता तो जे तुहानू ये इत्थे तुसीं लाउणे आ झूले तो तुसीं मैनूं भगवंत मान साहब की गल करा दिओ ठीक है जी हाँ यही गल कही जी जे इत जे कलवार है हाँ जी हाँ जी बिलकुल ਇਦਾਂ ਦਾ ਕੁਛ ਲੱਗਦਾ ਤੇ ਹੈ ਨਹੀਂ ਮੈਨੂੰ ਵੈਸੇ ਹਾਂਜੀ ਪਰ ਉਹ ਕਹਿੰਦੇ ਆ ਕਿ ਜਿਹੜੀ ਵੀ ਸਾਡੀ ਭਰਵਾਈ ਹੋਊਗੀ ਅਸੀਂ ਬੈਠੇ ਹਾਂ ਅਸੀਂ ਸਾਰਾ ਕੁਛ ਕਰਾਂਗੇ ਅਸੀਂ ਜੁਰਮ ਅਸੀਂ ਸਿਕਿਉਰਿਟੀ ਵੀ ਦਿੱਤੀ ਹੈ ਭਈਆ 20,000 ਰੁਪਏ ਸਿਕਿਉਰਿਟੀ ਜੇ ਸਾਨੂੰ 50,000 ਜਮ੍ਹਾਂ ਕਰਾਉਣਾ ਅਸੀਂ 50,000 ਜਮ੍ਹਾਂ ਕਰਾਵਾਂਗੇ ਜੋ ਵੀ ਸਾਡਾ ਜਿਹੜਾ ਖਰਚਾ ਆ ਅਸੀਂ ਉਹ ਪੂਰਾ ਕਰਾਂਗੇ ਅਸੀਂ ਇਹਨੂੰ ਮੁਰੰਮਤ ਪੂਰੀ ਕਰਾ ਕੇ ਜਾਵਾਂਗੇ ਮੇਰੀ ਗੱਲ ਸੁਣੋ ਮੈਂ ਇੱਕ ਗੱਲ ਸੁਣ ਲਓ ਮੇਰੀ ਪਲੀਜ਼ ਪਲੀਜ਼ ਰਿਕਵੈਸਟ ਹੈ ਗੱਲ ਸੁਣ ਲਓ ਕੰਕਰੀਟ ਦੀ ਜਿਹੜੀ ਤੁਹਾਨੂੰ ਨੌਲੇਜ ਤਾਂ ਹੋਏਗੀ ਬਹੁਤ ਵੀ ਜਿਹੜੀ ਕੰਕਰੀਟ ਦੇ ਵਿੱਚ ਇੱਕ ਕੋਲਡ ਜੁਆਇੰਟ ਹੁੰਦਾ ਆ ਬਿਲਕੁਲ ਜਿਹਨੂੰ ਕਹਿੰਦੇ ਆ ਵੀ ਕੋਲਡ ਜੁਆਇੰਟ ਹੁੰਦਾ ਇੱਕ ਪੁਰਾਣੀ ਕੰਕਰੀਟ ਪੈ ਜਵੇ ਨਾ जगराता हुंदा है जी ते इक दशहरा हुंदा है उस टाइम भी इत्थे पोल गड्डे जांदे आ उस टाइम भी सारा कुछ इत्थे हुंदा कि उस टाइम नहीं तुसीं मतलब इदां दा मुद्दा उठाया सड़क बन रही है बाहरले पासे सड़क बन रही है इत्थे शहर वासियों कोई समस्या नहीं है हां जी नवा सारी सड़क बनती पई है बाकी शहर वासियों का असीं इत्थे वाइडा लईआं उह कहिंदे सानूं किसे नूं प्रॉब्लम नहीं आ जी सानूं कोई समस्या नहीं शहर वासी कहिंदे आ इह सिर्फ आम आदमी पार्टी दे ही किसे लीडर नूं कहिंदे समस्या आ उह कहिंदे असीं खुद आम आदमी पार्टी दी बीजेपी छड्ड के असीं आम आदमी पार्टी नूं ज्वाइन कीता होया आ ते मान साहब जी इन्नी सपोर्ट की साड़ी आप कहते मतलब साड़ी अपनी पार्टी के वर्कर साड़े इदा करदे पए फगवाड़े डॉक्टर साहब जिहड़े वाक ਪੋਲੂਸ਼ਨ ਡਿਪਾਰਟਮੈਂਟ ਚ ਜਾਂ ਤੁਹਾਨੂੰ ਮਤਲਬ ਕਿ ਹੈਗੀ ਕੋਈ ਪ੍ਰੋਬਲਮ ਤੁਹਾਨੂੰ ਕੋਈ ਇਸ਼ੂ ਓਕੇ ਜੱਟ ਜ਼ਿਮੀਦਾਰ ਮੈਂ ਮੰਡੀ ਦਾ ਹਰ ਬੋਰੀ ਦੇ ਉੱਤੇ ਮੈਂ ਟੈਕਸ ਦੇਣਾ ਮੰਡੀ ਦਾ ਹਾਂ
ਮੇਰੀ ਵੀ ਫਸਲ ਇਸ ਮੰਡੀ ਚ ਹੀ ਆਉਂਦੀ ਹੈ। ਮੈਂ ਇਸ ਮੰਡੀ ਚ ਮੈਂ ਟੈਕਸ ਦਿੰਦਾ ਆ, ਠੀਕ ਹੈ ਕਿ ਨਹੀਂ? ਅਗਰ ਇਹਨਾਂ ਨੂੰ ਮੈਂ ਉਦੋਂ ਕਹਿਤਾ ਸੀ ਕਿ ਤੁਸੀਂ ਪਲੀਜ਼ ਕਰੈਕਸ਼ਨ ਕਰ ਲਓ, ਵੀ ਤੁਸੀਂ ਇਹਦੇ ਥੱਲੇ ਪਲੇਟਾਂ ਲਾ ਕੇ ਆਪਣਾ ਕੰਮ ਕਰ ਲਓ, ਇਰੈਕਸ਼ਨ ਕਰ ਲਓ, ਠੀਕ ਹੈ ਕਿ ਨਹੀਂ? ਇਹਨਾਂ ਨੇ ਫੇਰ ਕੰਟੀਨਿਊ ਕੀਤੀ ਦੋਵੇਂ ਪੱਟਾਂ ਦੀ। ਓਕੇ, ਤੁਸੀਂ ਦੇਖੋ ਨਾ, ਤੁਸੀਂ ਹਾਈਪਰ ਨਾ ਹੋ ਮੇਰੇ ਨਾਲ। ਨਹੀਂ ਨਹੀਂ ਮੈਂ ਹਾਈਪਰ ਨਹੀਂ, ਅਸੀਂ ਤੁਹਾਨੂੰ ਐਜ਼ ਏ ਪੱਤਰਕਾਰ ਤੁਹਾਡੇ ਨਾਲ ਗੱਲ ਕਰ ਰਹੇ ਹਾਂ।